ਜੁੱਤੀ ਦੀ ਨੋਕ ਤੇ ਸਾਡੇ ਕੁਰਸੀ 'ਚ ਪਾਵਰ, ਅਸੀਂ ਨਹੀਂ ਪ੍ਰਵਾਹ ਕਰਦੇ ਕਿਸੇ ਦੀ। फिर आ गए दुनिया साहब अपनी कॉपी करे अपने। ਇਹ ਉਹ ਟਰੈਕਟਰ ਹੈ ਟੇਲੂ ਸਿਆਂ ਜਿਹਨੇ ਕਹਿੰਦੇ ਸਭ ਤੋਂ ਵੱਧ ਗੰਨਾ ਕਹਿੰਦੇ ਸ਼ੂਗਰ ਮਿਲ ਦੇ ਵਿੱਚ ਲਾਇਆ ਤੇ ਆਹ ਟਰੈਕਟਰ। कमेंट में जरूर बताना अगर इन दो लोगों में से किसी एक को चुनना पड़े तो आप किसे चुनोगे। ਸੁਧਰਨ ਨੂੰ ਬੜਾ ਜੀ ਕਰਦਾ ਯਾਰ, ਪਰ ਦਿਮਾਗ ਕਹਿੰਦਾ ਨਾ। ਕੋਈ ਨਾ